ਕਿਤੇ ਇਹਨਾਂ ਨਾ ਦੱਸ ਦੇ ਤੈਨੂੰ ਗੋਰੀਆਂ ਨਹੀਂ ਪੁੱਛਦੀਆਂ ਤੇਰੇ ਬਾਰੇ ਥੱਕਦਾ ਨਹੀਂ ਮੈਂ ਕਦੇ ਇਹਨਾਂ ਨੂੰ ਦੱਸ ਦੇ ਕਿ ਤੁਹਾਡੇ ਵਿੱਚ ਗੋਰੀਆਂ ਇਹਦੇ ਭਾਈ ਚਾਮੀ ਨਾਲ ਲਿਆ ਦੇ ਤੇਰੇ ਕਾਲੇ ਟਕਾਕੀ ਇੱਕ ਗੰਦੀ ਜਿਹੀ ਲਾ ਦਾਂਗੀ ਬਈ ਉਹਨੂੰ ਪਾਣੀ ਮਾਰ ਪਹਿਲੇ ਉਹਨੇ ਕਾਫ ਲਾਈ ਸੀ ਕਲਕ ਲਾ ਕੇ ਮੁੜ ਕੇ ਟਕਾਕੀ ਬਈ ਉਹ ਝੋਲੀ ਝੋਲ ਕੇ ਸਿੱਟ ਦਿੱਤੀ ਕਿਦੋਂ ਹੱਥ ਜਾਇਆ ਬਾਬਾ ਜੀ ਵਾਹ ਵਾਹ ਕੇ ਜਦੋਂ ਉਹਨੇ ਪਾਪ ਲਵਾਇਆ ਕਾਲਕ ਲਾਈ ਨਾ ਤੇ ਉਹ ਬੰਨੀ ਨਾ ਉਹ ਪੱਟੀ ਜੀ ਉਦੋਂ ਉਹਦੀ 20 ਲੱਖ ਬੰਦੇ ਨੇ ਵੇਚਿਆ ਭਾਈ ਹਾਲਾ ਥੋੜਾ ਜਿਹਾ ਬਿੱਟਾ ਆਈ ਉਹਨਾਂ ਨੂੰ ਸਟਾਰ ਬੜਾ ਵਾ ਮੈਂ ਵੀ ਚੱਲ ਮੈਂ ਕਿਹਾ ਸਾਰਿਆਂ ਗੋਲੀਆਂ ਆ ਗਈਆਂ ਬੰਦਾ ਭੰਨ ਦੋ ਕਾਲੇ ਦੀ ਆਵਾਜ਼ ਬਦਲ ਗਈ ਉਹਨੇ ਬੰਬਾ ਹੀ ਆਂਡਾ ਨਹੀਂ ਕਿਹਾ ਕਰਨਾ ਉਹਨੇ ਆਪੇ ਦਾ ਇੰਤਜ਼ਾਰ ਕਰਨਾ ਮੈਂ ਕਹਿੰਦਾ ਆਪੇ ਖਾਲਿਆ ਜਿਹੜਾ ਲਾ ਲਈਏ ਇੱਕ ਜਿਹੜਾ ਲਾ ਲਈਏ ਦੂਸਰੇ ਜਿਹੜੇ ਦੇ ਹੱਥ ਲਾਈਏ ਓਕੇ ਸਰ ਥੈਂਕ ਯੂ ਠੀਕ ਹੈ ਯਾਰ ਉਹਨੇ ਕੀ ਮੇਰੇ ਦਾ ਕੁਝ ਬਣ ਗਿਆ ਕਰੇ ਮੈਂ ਕਿਹਾ ਅੰਡਾ ਨਹੀਂ ਬਣਿਆ ਉਹ ਨਹੀਂ ਪਤਾ ਨਹੀਂ ਇਹ ਆਪੇ ਉਹਨੇ ਬਾਹਰ ਥੱਲੇ ਵੀ ਆਪੇ ਪਾਣੀ ਕੱਢ ਲੈਣੇ ਮੇਰੇ ਕੋਲ ਜੋ ਨਹੀਂ ਹੁੰਦੇ ਨਾ ਦੇ ਕਰੋ ਲੈਣੇ ਅੱਧੇ ਕੀ ਕਰਦੇ ਬਾਅਦ ਇੱਕ ਮਹੀਨਾ 9-10 ਦਿਨ ਦਾ ਚੱਲਿਆ ਇੱਕ ਮਹੀਨਾ ਜੇ 7 ਹੋ ਗਿਆ ਅੱਜ 6 ਦਿਨਾਂ ਦਾ ਸਰਦੀਆਂ ਤੋਂ ਬਾਅਦ ਹੀ ਹੋ ਗਏ ਆਹ ਸਰਦੀਆਂ ਨਹੀਂ ਲੱਗਣੀ ਸਰਦੀਆਂ 'ਚ ਦੇਣਾ ਭਾਈ ਚਲੋ ਜੀ ਸਰਦੀ ਰੱਬ ਚ ਇਹਨੂੰ ਆਖਿਆ ਕਿ ਸਾਨੂੰ ਵੀ ਐਡੀ ਇੱਦਾਂ ਦੀ ਬਣਾ ਦੇ ਕੀ ਬਣਾਇਆ ਕੁੱਤੀ ਤੇ ਸਟੈਂਡ ਨਹੀਂ ਸਟੈਂਡ ਐਡੀ ਹੁੰਦੀ ਬੈਗ ਲੈਣ ਲੱਗੇ ਕੋਈ ਚੰਗਾ ਹੀ ਆਈਫੋਨ ਹੀ ਲੈਣਾ ਵਾ ਤੇ ਲੈਣਾ 8 ਵਜੇ ਤੋਂ ਹੀ ਭਾਣਾ ਕੀਤੀ ਗੱਲ ਉਹਨੂੰ ਦਾ ਰੁਪਈਆ ਉਹ ਲੱਖ ਕਿੰਨੇ ਦਾ ਆ ਜਾਂਦਾ ਭਲਾ 50,000 ਦਾ ਆਏ ਨਾ ਤੇ ਲੱਖ ਦਾ ਅਸੀਂ ਤੇ ਭਾਈ ਲਾਉਣੀਆਂ ਕਹਿੰਦੀਆਂ ਖੋਤਿਆਂ ਦੀਆਂ ਕੁੱਤਿਆਂ ਦੀਆਂ ਤੇ ਪੱਠਿਆਂ ਦੀਆਂ ਆਵਾਮ ਕਿੱਦਾਂ ਵੱਢਦੀ ਹੈ ਤੇ ਡੰਗਰਾਂ ਦੀਆਂ ਇਹ ਲਾਉਣੀਆਂ ਖੰਨੀਆਂ
ਹੈਂ ਹਜੇ ਨਹੀਂ ਹੋਈ 7 ਹੋਏ ਪਰੋਣਾ ਇੱਕ ਆਇਆ ਸੀ ਉਹਦੇ ਲਈ ਬੋਤਲ ਲਿਆਂਦੀ ਸੀ ਉਹ ਵੱਧ ਗਈ ਸੀ ਕਹਿੰਦੇ ਚਲੋ ਚੜ ਚੁੱਕੋ ਮਿਲੇ ਸੀ ਉਹਨੇ ਛਾਪਰ ਪਾੜਿਆ ਛਾਪਰ ਪਾੜ ਕੇ ਲੈ ਕੇ ਕੁੜੀ ਜੀ ਆਂਦੇ ਨੋ ਆਂਦੇ ਕਹਿੰਦੇ ਸੁਣੀਆਂ ਨਹੀਂ ਹੁੰਦੀਆਂ